ਹੈਲੋ ਗਾਇਜ਼, ਵੈਲਕਮ ਬੈਕ ਟੂ ਆਰ ਚੈਨਲ ਵਾਂਸ ਅਗੇਨ। ਅੱਜ ਅਸੀਂ ਆਏ ਹਾਂ ਲੈ ਕੇ ਇੱਕ ਹੋਰ ਨਵੀਂ ਵੀਡੀਓ ਤੇ ਅੱਜ ਅਸੀਂ ਬਣਾਵਾਂਗੇ ਸੋਇਆਬੀਨ ਰੋਸਟਡ। ਠੀਕ ਹੈ, ਥੋੜਾ ਪਸੀਨਾ ਜ਼ਿਆਦਾ ਆ ਰਿਹਾ ਕਿਉਂਕਿ ਗਰਮੀ ਬਹੁਤ ਹੈ। ਕੋਈ ਗੱਲ ਨਹੀਂ, ਚਲੋ ਤੁਸੀਂ ਪਿਛਲੀਆਂ ਵੀਡੀਓਜ਼ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਹੈ, ਬਹੁਤ ਜ਼ਿਆਦਾ ਮਤਲਬ ਵਿਊਜ਼ ਗਏ ਨੇ ਕੁਝ ਜ਼ਿਆਦਾ ਕਹਿਤਾ ਮੈਂ, ਥੈਂਕ ਯੂ ਸੋ ਮਚ। ਤੇ ਅੱਜ ਅਸੀਂ ਹੁਣ ਬਣਾਵਾਂਗੇ, ਸਾਰੇ ਇਨਗਰੀਡੀਐਂਟਸ ਇਕੱਠੇ ਕਰ ਲਏ ਦੇ ਨੇ ਤੇ ਬਸ ਸਾਨੂੰ ਹੁਣ ਦਿਖਾਉਂਦੇ ਆ ਥੋੜੀ ਦੇਰ ਤੱਕ। ਲੋ ਵੀ ਮਿੱਤਰੋ, ਇਹ ਹੈ ਜੀ ਸੋਇਆ ਚਾਂਪ ਜੋ ਕਿ ਸਾਨੂੰ ਮੈਰੀਨੇਟਡ ਬਾਜ਼ਾਰੋਂ ਹੋਈ ਮਿਲੀ ਹੈ 130 ਰੁਪਏ ਕਿਲੋ। ਇਹ ਨੇ ਸਾਡੇ ਵੱਡੇ ਵੀਰ ਜੀ ਜੋ ਪਿਆਜ਼ ਕੱਟ ਰਹੇ ਨੇ। ਹਾਏ ਕਰੋ ਬਈ। ਤੇ ਇਹ ਹੈ ਜੀ ਅਗਲਾ ਪਿਆਜ਼ ਜੋ ਸ਼ਹੀਦ ਕਰਾਂਗੇ ਇਹਨੂੰ। ਮੋਰ ਓਵਰ ਇਹ ਮਸਾਲਾ, ਨਿੰਬੂ ਥੋੜੇ ਲਿਆਉਣ ਵਾਲੇ ਨੇ। ਇਹ ਇਹਦੇ 'ਚ ਹੈਗਾ ਜੀ ਰਿਫਾਈਨਡ ਆਇਲ ਜਿਹਨੂੰ ਅਸੀਂ ਸੋਇਆਬੀਨ ਆਇਲ ਕਹਿੰਦੇ ਹਾਂ। ਇੱਕ ਹੋਰ ਚੀਜ਼ ਇਹ ਹੈ ਜੀ ਫਰੈਸ਼ ਕਰੀਮ। ਤੇ ਇਹ ਹੈ ਜੀ ਸਾਡਾ ਤੰਦੂਰ ਜਿਹਦੇ ਵਿੱਚ ਅਸੀਂ ਰੋਸਟ ਕਰਾਂਗੇ। ਇਹ ਹੈ ਜੀ ਕੋਲ। ਇਹ ਵੇਖ ਲਓ ਇਹਨਾਂ ਦੀ ਸੋਇਆ ਚਾਂਪ ਖਾਣ ਦੀ ਕਿੰਨੀ ਡੈਡੀਕੇਸ਼ਨ ਆ। ਆਪਣੀ ਡਾਟਰ ਦੇ ਸਿਪਰ ਦੇ ਵਿੱਚ ਹੀ ਸੋਇਆਬੀਨ ਆਇਲ ਲੈ ਆਏ ਨੇ। ਵੇਖੋ ਕਿੰਨਾ ਪਿਆਰ ਕਰਦੇ ਨੇ ਸੋਇਆਬੀਨ ਨੂੰ। ਹੈਲੋ ਗਾਇਜ਼, ਆਪਣਾ ਹੁਣ ਰੈਡੀ ਹੋ ਗਿਆ। ਤੁਸੀਂ ਸਾਰੇ ਦੇਖ ਸਕਦੇ ਹੋ ਕਿ ਰਿਫਾਈਨਡ ਆਇਲ ਆ ਜੋ ਕਿ ਗੁੜੀਆ ਦੀ ਸਿਪਰ 'ਚ ਲਿਆਂਦਾ ਗਿਆ ਹੈ। ਬਹੁਤ ਡੈਡੀਕੇਸ਼ਨ ਆ। ਉਹ ਸਾਡਾ ਆਪਣਾ ਤਿਆਰ ਹੋ ਗਿਆ। ਸਾਡਾ ਕੋਇਲਾ ਵੀ ਪੱਕ ਗਿਆ। ਹੁਣ ਬਸ ਅਸੀਂ ਉੱਤੇ ਰੱਖਾਂਗੇ।
लो भी मित्रों अपनी सोया चांप तैयार हो गई है। बोल तो रहा मैं यार भाई किथे हो? इधर आ जाओ फिर दुकान से। आओ बन गया यार। कट। आज ही साढ़े हैप्पी भाजी ने मिक्स करता जी, अपनी मेहनत सफल हुई है। ये टेस्ट करांगे हुण, चको जरा। ऑसम। बहुत ही मेहनत लग रही है जी साढ़े दोवां दी। पसीने तुसीं देख सकते किदा छुट रहे ने। अपनियां रोस्ट हो रही ने सोयाबीन।
ਗਾਇਜ਼ ਅਸੀਂ ਹੁਣ ਬਣਾ ਚੁੱਕੇ ਆ, ਸਾਡੀ ਰੈਡੀ ਹੋ ਗਈ ਆ ਚਾਂਪ। ਇਹ ਨੇ ਸਾਡੇ ਹੈਪੀ ਜੀ ਜੋ ਕਿ ਬਹੁਤ ਵਧੀਆ ਸ਼ੈਫ ਨੇ, ਕਲਾਕਾਰ ਨੇ, ਕਾਰੀਗਰ ਨੇ। ਤੇ ਆ ਦੇਖੋ ਜੀ, ਥੋੜੋ ਵਿਸ਼ਾਲ ਭਾਈ ਦਰਸ਼ਕਾਂ ਨੂੰ ਵਿਖਾਈਏ। ਆ ਦੇਖੋ ਜੀ, ਹੁਣ ਅਸੀਂ ਇਹਨੂੰ ਟਰਾਈ ਕਰਾਂਗੇ, ਨਾਲ ਬਣਾਵਾਂਗੇ ਸ਼ਿਕੰਜਵੀ। ਆ ਵੇਖੋ ਜੀ ਨਿੰਬੂ ਕਿੰਨੇ ਬੜੇ, 15 ਰੁਪਏ ਦੇ ਕਿੰਨੇ ਬੜੇ ਨਿੰਬੂ ਚੁੱਕ ਲਿਆਂਦੇ ਨੇ। ਬਣੇ ਰਹੋ। ਹੱਥ ਗੰਦੇ ਤੇ ਹੋਣੇ ਨੇ। ਕਮੀ ਹਾਂ ਨਿੰਬੂ ਘੱਟ ਡੂੰਗਾ ਵੀ ਛੱਡਣ ਨੂੰ ਜੀ ਨਹੀਂ ਕਰਦਾ। ਏ ਹੇ ਇਹ ਭਾਜੀ ਦੇ ਕੱਲ ਪੀਪਾ ਬਣਾਉਂਦੇ ਥੋੜੀ ਸੱਟ ਲੱਗ ਗਈ ਸੀ ਪਤਾ ਨਹੀਂ ਤੇ ਪ੍ਰੀਕਾਸ਼ਨ ਇਜ਼ ਬੈਟਰ ਦੈਨ ਕਿਉਰ। ਆ ਦੇਖੋ ਜੀ ਕੀ ਹਾਲ ਬਣਿਆ ਦਾ। ਬਹੁਤ ਮਿਹਨਤ ਕੀਤੀ ਭਾਜੀ ਨੇ, ਸਾਰਾ ਕ੍ਰੈਡਿਟ ਹੀ ਇਹਨਾਂ ਨੂੰ ਜਾਂਦਾ ਹੈ। ਪਾੜਦੇ ਖੁਦ ਪਾੜ ਗਏ। ਟੇਸਟ ਹੈ ਬਹੁਤ ਵਧੀਆ ਬਣਿਆ ਜੀ, ਨਿੰਬੂ ਪਾਣੀ। ਰਾਈਟ ਆ ਨਿੰਬੂਆਂ ਦੀ ਸ਼ਿਕੰਜਵੀ ਬਣਾਈ ਸੀ ਅਸੀਂ, ਜੋ ਕਿ ਬਹੁਤ ਜ਼ਿਆਦਾ ਸਵਾਦ ਸੀ। ਤੇ ਇਹ ਹੁਣ ਅਸੀਂ ਘਰ ਜਾ ਕੇ ਮਲਾਂਗੇ ਨਿੰਬੂ ਫੇਸ ਤੇ, ਜੋ ਕਿ ਗੋਰੇ ਸ਼ੋਰੇ ਹੋ ਜਾਣਗੇ। ਕੁੜੀਆਂ ਨੂੰ ਸਲਾਹ ਵਾ ਵੀ ਕੁੜੀਆਂ ਮਲਿਆ ਕਰਨ ਵੱਧ ਤੋਂ ਵੱਧ। ਹਾਂ, ਕੁੜੀਆਂ ਦਾ ਮੇਕਅਪ ਜਿਹੜਾ ਜ਼ਿਆਦਾ ਲੱਗਦਾ ਉਹ ਘੱਟ ਲੱਗੇਗਾ। ਦੱਸੋਗੇ ਜਾਂ ਆਪਣੀ ਇੰਟਰਵਿਊ ਪੇਸ਼ ਕਰਨਾ ਚਾਹੋਗੇ? ਇਹਨੂੰ ਘਰ ਜਾ ਕੇ ਇਹਦਾ ਇਸ ਤਰ੍ਹਾਂ ਯੂਜ਼ ਕਰਾਂਗੇ ਆਪਾਂ ਪੂਰੇ ਫੇਸ ਨੂੰ ਕਵਰ ਕਰਕੇ। ਆ ਸੀਗਾ ਸਾਰਾ ਅੱਜ ਦਾ ਵਲੌਗ, ਜਿਹੜਾ ਤੁਸੀਂ ਮਤਲਬ ਬਹੁਤ ਪਿਆਰ ਨਾਲ ਦੇਖਿਆ। ਥੈਂਕ ਯੂ ਸੋ ਮਚ ਇਹਨਾਂ ਵੀਡੀਓਜ਼ ਨੂੰ ਪਿਆਰ ਦੇਣ ਦੇ ਲਈ। ਤੇ ਅੱਜ ਅਸੀਂ ਬਣਾਈ ਸੋਇਆ ਚਾਂਪ, ਜਿਹੜਾ ਕਿ ਤੁਹਾਨੂੰ ਵੀਡੀਓ ਵੇਖ ਕੇ ਪਤਾ ਲੱਗ ਗਿਆ ਹੋਣਾ ਕਿ ਬਹੁਤ ਹੀ ਸਵਾਦ ਬਣੀ ਹੈ। ਆਪਣੀ ਰਿਵਿਊਜ਼ ਦੇ ਦਿਓ। ਵੈਰੀ ਟੇਸਟੀ। ਥੋੜਾ ਉੱਚੀ। ਬਹੁਤ ਹੀ ਮਤਲਬ ਇਨ ਨਟਸ਼ੈਲ ਬਹੁਤ ਹੀ ਵਧੀਆ ਚੀਜ਼ ਬਣੀ ਸੀਗੀ ਅੱਜ। ਤੇ ਅਸੀਂ ਹੋਰ ਇਦਾਂ ਦੇ ਵਲੌਗਸ ਵੀਡੀਓਜ਼ ਲੈ ਕੇ ਤੁਹਾਡੇ ਅੱਗੇ ਪੇਸ਼ ਹੋਵਾਂਗੇ। ਉਨੀ ਦੇਰ ਲਈ ਧੰਨਵਾਦ। ਸਟੇ ਹੈਲਦੀ।